ਥੋੜਾ ਮਗਰ ਨੂੰ ਹੋ ਜਾ ਮਗਰ ਹਾਂ ਪੇਟ ਨਾਲ ਲਾ ਲਓ ਇੱਧਰ ਬਸ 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 ਇੱਥੇ ਲਾ ਲਓ ਢਿੱਲਾ ਰੱਖਣਾ ਸਰੀਰ ਨੂੰ ਹਲਕਾ ਆ ਬਾਂਹ ਇੱਧਰ ਦੇ ਦਿਓ ਰਿਲੈਕਸ ਰਿਲੈਕਸ ਢਿੱਲਾ ਹਟ ਦੋ ਸਰੀਰ ਨੂੰ ਕਰ ਲੈ ਪੈਰ ਢਿੱਲਾ ਸਰੀਰ ਹਲਕਾ ਰਿਲੈਕਸ ਆਵੇ ਚਾਹ ਦਾ ਕੰਮ ਬਣਾਉਂਦਾ ਉਹ ਕਿਹੜਾ ਗਾ ਖਚਾ ਢਿੱਲਾ ਢਿੱਲਾ ਹਟ ਦੋ ਸਰੀਰ ਹਲਕਾ ਢਿੱਲਾ ਢਿੱਲਾ ਕੰਮ ਦਾ ਡਾਕਟਰ ਖਾ ਲਾ ਢਿੱਲਾ ਨਹੀਂ ਕੋਈ ਔਕਾ ਨਹੀਂ ਭਰਾ ਨਾ ਸਵੇਰ ਦਾ ਲੱਗੀ ਨਾ ਦਵਾਈ ਨਹੀਂ ਲੈਂਦਾ ਹੁਣ। ਚਲੋ ਉਹਦੇ ਛੱਡ ਨਹੀਂ ਡਰ ਕੋਈ ਪਹਿਲਾਂ ਹੁਣ ਇੱਥੇ ਚਾਹ ਪੀਣੇ ਕਾ ਹੈ ਢਿੱਲਾ ਹਟੋ ਢਿੱਲਾ ਹਟ ਦੋ ਸਰੀਰ ਹਾਂ ਹੋਰ ਰਿਲੈਕਸ ਢਿੱਲਾ ਸਰੀਰ ਢਿੱਲਾ ਹਟ ਦੋ ਇਹਦਾ ਕਾਦੇ ਜਿਹੜਾ ਕੱਲ ਨੂੰ ਘਰ ਨਹੀਂ ਲੈ ਆਵੇ ਨਾਲ ਢਿੱਲਾ ਹਟ ਦੋ ਸਰੀਰ ਆਪ ਹੀ ਆਉਣਾ ਜਦੋਂ ਠੀਕ ਹੋ ਗਿਆ ਢਿੱਲਾ ਸਰੀਰ ਢਿੱਲਾ ਢਿੱਲਾ ਰੱਖੋ ਅਕੜਾ ਹੋਣਾ ਬਿਲਕੁਲ ਢਿੱਲਾ ਬਿਲਕੁਲ ਓਕੇ ਕੀ ਨਾ ਆ ਕੇ ਕਿਹੜਾ ਆਪ ਲਈ ਜਾਂਦੀ ਆ ਫਿਰ ਕੰਮ ਇੰਸੀਟੀ ਇਹੋ ਜਿਹਾ ਸਿੱਧੇ ਪੈ ਸਿੱਧੇ ਚੰਦੀ ਨਾਲ ਦਾ ਫਰਕ ਆ ਰਿਹਾ ਉਹਦਾ ਫਾਈਨ ਨਾਲ ਚਾਹੀ ਉਹਦਾ ਬੰਦਾ ਚੰਦੀ ਨਾਲ ਦਾ ਫਰਕ ਆ ਇਹਦਾ ਹੀ ਨਾਲ ਚਾਹੀ ਹੁਣ ਕਰ ਲਓ ਸੀ ਉਹ ਤਾਂ ਢਿੱਲਾ ਰੱਖਣਾ ਉਹਦਾ 1.5 ਕੁਆਂਟਲ ਹੋ ਜਾਣਾ ਮੇਰਾ ਪੈਰ ਢਿੱਲਾ ਢਿੱਲਾ ਮੋੜੋ ਗੋਡਾ ਇਹਨੂੰ ਚੁਕਾ ਲਓ ਢਿੱਲਾ ਹਟ ਦੋ ਸਰੀਰ ਸਾਰਾ ਬੈਠ ਇਹ ਲੱਤ ਥੋੜੀ ਛੋਟੀ ਹੋ ਗਈ ਬਰਾਬਰ ਕਰ ਛੋਟੀ ਹੋ ਗਈ ਤੇਰੀ ਢਿੱਲਾ ਰਿਲੈਕਸ ਢਿੱਲਾ ਜਾਂਦੇ ਸੀ ਜਵਾ ਹੈ ਨਹੀਂ ਕੁਛ ਬੱਚਾ ਢਿੱਲਾ ਰਿਲੈਕਸ ਰਿਲੈਕਸ ਢਿੱਲਾ ਹਟੋ ਢਿੱਲਾ ਜਿੰਨਾ ਢਿੱਲਾ ਹਟੋਗੇ ਉਨਾ ਹੀ ਜ਼ਿਆਦਾ ਠੀਕ ਹੋਵਾਂਗੇ ਢਿੱਲਾ ਹਟ ਦੋ ਇਹਨੂੰ ਲਾ ਦੋ ਢਿੱਲਾ ਹਟੋ ਢਿੱਲਾ ਕਿੰਨੀ ਭੀੜ ਹੋਈ ਆ ਉਸ ਸਰੀਰ ਚ ਸੇਕ ਜਾ ਨਿਕਲਿਆ ਬਾਹਰ ਦਸਾਂ ਖੁੱਲ ਗਈਆਂ ਥੋੜੀਆਂ ਦੱਬੀਆਂ ਹੋਈਆਂ ਸੀ ਜਿਹੜੀਆਂ ਹੁੰਦਾ ਤਾਂ ਬੈਲੈਂਸ ਹੀ ਆ ਸਰੀਰ ਦਾ ਮਾੜਾ ਮੋਟਾ ਘਟ ਗਿਆ ਉੱਥੇ ਹੀ ਫਰਕ ਪੈ ਜਾਂਦਾ ਆਪਣਾ ਜਿਹੜਾ ਪੈ ਜਾਂਦਾ ਜਦੋਂ ਥੋੜੀ ਡੈਕਸ ਨਿਕਲ ਗਈ ਵਿੱਚੋਂ ਸਾਈਡ ਤੇ ਹੋ ਗਈ ਉਹਨੇ ਸਾਰੇ ਬੈਲੈਂਸ ਹੀ ਖਰਾਬ ਕਰਨਾ ਇਹਦੀ ਹੱਡੀ ਦਾ ਹੁੰਦਾ ਹੀ ਮੋਢੇ ਸਰੀਰ ਦਾ ਫੜ ਕੇ ਸਾਰੇ ਟੇਢੇ ਕਰ ਦਿੰਦੀ ਉਹ ਢਿੱਲਾ ਸਰੀਰ ਵੱਲ ਲੱਤ ਤੱਕ ਛੋਟੀ ਹੋ ਜਾਂਦੀ ਹੈ ਇੱਕ ਵੱਡੀ ਚੂਲਾ ਸਾਂਝਾ ਚੜ ਜਾਂਦਾ ਆਈ ਮੜ ਕੇ ਬੰਦੇ ਚੰਗੇ ਭਲੇ ਤੁਰਦੇ ਲੱਗਣਾ ਲੱਗ ਜਾਂਦੇ ਆ ਢਿੱਲਾ ਲੱਤ ਛੋਟੀ ਹੋ ਜਾਂਦੀ ਆ ਇੱਕ ਅੱਧੀ ਇੰਚ ਦਾ ਫਰਕ ਸੀਗਾ ਇੱਕ ਦਿਨ ਚ ਆਪਾਂ ਬੜਾ ਧੱਕਾ ਨਹੀਂ ਕਰਦੇਗੇ ਜਿਹਦਾ ਢਿੱਲਾ ਵਾਚਾ ਸਰੀਰ ਢਿੱਲਾ ਬਿਲਕੁਲ ਜਿਹਦਾ ਵਾਚਾ ਦਿਨ ਫਰਕ ਨਹੀਂ ਢਿੱਲਾ ਢਿੱਲਾ ਇੱਥੇ ਸਰੀਰ ਰਹਿੰਦਾ ਹੈ ਢਿੱਲਾ ਓਕੇ ਬਸ ਹੋ ਗਿਆ ਬਰਾਬਰ ਦੱਸ ਲੱਗ ਤੇ ਫਿਰ ਲੰਮੇ ਸਾਲ ਹੋ ਗਏ ਦੇਖੋ ਨਿਕਲ ਦੀ ਆ ਲੱਤ ਚੱਕ ਤਾਂ ਆ ਚੱਕ ਕਿਤੇ ਪੀੜ ਹੁੰਦੀ ਹੈ ਲੱਕ ਚ ਹੁੰਦੀ ਹੈ ਕਿੱਥੇ ਹੁੰਦੀ ਹੈ ਆਹ ਇੱਥੇ ਹੁੰਦੀ ਆ ਲੱਕ ਚ ਤਾਂ ਨਹੀਂ ਹੁੰਦੀ ਥੱਲੇ ਹਾਂ ਠੀਕ ਹੈ ਐਕਸਰਸਾਈਜ਼ ਕਰਨੀ ਹੈ ਤੁਸੀਂ ਛੱਡੋ ਛੱਡੋ ਮੇਰਾ ਕੰਨ ਤੇ ਫੂਕ ਜੀ ਮਾਰੀ ਹੋਈ ਹਾਂ ਹਾਂ ਮਾਰ ਇੱਥੇ 4 ਵਾਰ ਨਾ ਹੌਲੀ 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 ਇੱਥੇ ਦੱਬ ਲੈਣਾ ਜਾ ਕੇ ਇਹਦਾ ਲਿਆਉਣਾ ਇੱਥੇ ਦੱਬ ਲੈਣਾ 4 ਵਾਰ ठीक है 4 वार हो गए इधर ही करना है सीधी करो खींचो 4 बार दबो हाँ खींचो खींचो बस दोनों गोडे फोड़ करो 4 बार सेम हाँ गोडे बोल्ड रखने हैं सेंटर हो जाएगा ना हाँ गोडे कहाँ करो ਹੁਣ ਸਰਵਾਈਕਲ ਪੁਆਇੰਟ ਕਰ ਦਿਓ ਇਹਨਾਂ ਦੇ इतना इतना करो ऐसी एक्सरसाइज ठीक है इधर करो इधर आओ इधर आओ ਆ ਤਾਂ ਘਰੇ ਬੜੇ ਬੜੇ ਪੰਗੇ ਨਾਲ ਲੈਣਾ करो स्पीड ना करो
ਸਪੀਡ ਨਾਲ ਸਪੀਡ ਨਾਲ ਫੁੱਲ ਸਪੀਡ। ਬਸ ਬਸ ਓਕੇ ਸਿੱਧੇ ਹੋ ਜਾਓ ਸਿੱਧੇ ਇਹਦੇ ਕਾਰਨ ਹੀ ਇੱਥੇ ਵੀ ਜਿਹੜਾ ਦਰਦ ਹੁੰਦਾ। ਇੱਥੇ ਵੀ ਦਰਦ ਹੁੰਦਾ ਹਾਂ ਸਰੀਰ ਜਿਹਾ ਤਣਿਆ ਜਿਹਾ ਰਹਿੰਦਾ। ਉਹ ਤਾਂ ਫਿਰ ਇਹਨਾਂ ਨੂੰ ਪੁੜੀਆਂ ਦੇ ਦਿਓ। ਹਾਂ ਦੇ ਦਿਓ। ਹਾਂ ਇਹਦੇ ਕੰਮ ਦਾ ਲੰਮੇ ਸਾਹ ਲਓ ਥੋੜੇ ਸਰਵਾਈਕਲ ਪੈਣ ਸਿੱਧੇ ਬਾਅਦ 'ਚ